ਪੁੱਤ ਵਿਣ ਹੋਰ ਜੇ ਮੰਗਣਾ ਸਿਰ ਦੁੱਖਾਂ ਗਏ ਦੁੱਖ ਦੇਹ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ ਜੈਸਾ ਸਤਿਗੁਰ ਸੁਣੀ ਦਾ ਤੈਸੋ ਹੀ ਮੈਂ ਡੀਠ ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ ਕਦੇ ਉਹ ਸਦੇ ਜੜੀ ਨਾ ਟੱਪ ਲਾਈਏ ਜਿਹੜਾ ਵਿੱਚ ਚਰਾਹੇ ਦੇ ਰੁੱਖ ਹੋਵੇ ਉਹਦਾ ਮਾਪਿਆਂ ਜਿੰਨਾ ਸਤਿਕਾਰ ਕਰੀਏ ਜਿਹੜੇ ਮਾਪਿਆਂ ਨੂੰ ਪੁੱਤਾਂ ਦੀ ਭੁੱਖ ਹੋਵੇ ਲਾਉਣਾ ਬਿਰਛ ਤੇ ਨੇਕੀ ਦਾ ਬਿਰਛ ਲਾਈਏ ਜੀਦਾ ਸਾਰੇ ਸੰਸਾਰ ਨੂੰ ਸੁੱਖ ਹੋਵੇ ਵਾਰ ਸ਼ਿਸ਼ਾਦ ਰੱਬ ਨੇ ਪੁੱਤ ਦੇਣਾ ਦੇਵੇ ਉਹ ਜੋ ਅਸਲ ਮਨੁੱਖ ਹੋਵੇ ਸਤਿਗੁਰ ਕਿਰਪਾ ਦੇ ਸਾਗਰੀ ਕਰ ਦਿਓ ਜਗ ਨਾਮ ਉਜਾਗਰ ਜਾਣੇ ਨੌਖਣ ਦੀ ਦੁਨੀਆ ਜਿਸ ਲਈ ਸੀ ਰਿਸ਼ੀਆਂ ਮੁਨੀਆ ਕੀਤੀ ਤੈਨੂੰ ਸਦਾ ਨਮਸਕਾਰ ਜੀ ਮੇਰਾ ਦੇ ਸਾਈਆਂ ਕਵਿਤਾ ਦੀ ਖੇਡ ਦੇ ਪੰਡਾਰ ਜੀ ਮੇਰਾ ਦੇ ਸਾਈਆਂ ਹੋਵੇ ਜਗ ਜੈ ਧਰਮ ਦੀ ਸੋਭਾ ਹੋਏ ਨੇ ਕਰਮ ਦੀ ਆ ਗਏ ਚੱਲ ਤੇਰੀ ਸ਼ਰਨੇ ਬਾਣੀ ਦੇ ਚੱਲਣ ਚਰਨੇ ਹੋਰ ਨਾ ਕਿਸੇ ਦੀ ਸਹਿਬਾ ਕਹਿਣ ਜੀ ਚਰਨਾ ਨਾਲ ਲੱਗੀਆਂ ਟੁੱਟ ਨਾ ਪਰੀਤਮਾ ਜਾਣ ਜੀ ਚਰਨਾ ਨਾਲ ਲੱਗੀਆਂ ਗੁਰ ਕਿਰਪਾ ਦੇ ਸਾਗਰੀ ਕਰ ਦਿਓ ਜਗ ਨਾਮ ਉਜਾਗਰ ਜਾਣੇ ਨੌਖਣ ਦੀ ਦੁਨੀਆ ਜਿਸ ਲਈ ਸੀ ਰਿਸ਼ੀਆਂ ਮੁਨੀਆ ਕੀਤੀ ਤੈਨੂੰ ਸਦਾ ਨਮਸਕਾਰ ਜੀ ਮੇਰਾ ਦੇ ਸਾਈਆਂ ਕਵਿਤਾ ਦੀ ਖੇਡ ਜੈ ਬਹਾਰ ਜੀ ਮੇਰਾ ਦੇ ਸਾਈਆਂ ਧਰਮ ਦੀ ਸੋਭਾ ਹੋਏ ਨੇ ਕਰਮ ਦੀ ਆ ਗਏ ਚੱਲ ਤੇਰੀ ਸ਼ਰਨੇ ਬਾਣੀ ਦੇ ਚੱਲਣ ਚਰਨੇ ਹੋਰ ਨਾ ਕਿਸੇ ਦੀ ਸਹਿਬਾ ਕਹਿਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪਰੀਤਮਾ ਟੁੱਟ ਨਾ ਪਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਤੇਰੀ ਜਗ ਅਮਰ ਕਹਾਣੀ ਮੁਗਤਾਂ ਨੂੰ ਕਰੇ ਗਿਆਨੀ ਘਾ ਦੀ ਤਿੜ ਚੜੇ ਪਹਾੜੀ ਮੇਲੇ ਲੱਗ ਜਾਣ ਉਜਾੜੀ ਮਿੱਠੀ ਤੇਰੇ ਨਾਮ ਦੀ ਪਹਾੜ ਜੀ ਮੇਰਾ ਦੇ ਸਾਈਆਂ ਕਵਿਤਾ ਦੀ ਖੇਡ ਜੈ ਪਹਾੜ ਜੀ ਮੇਰਾ ਦੇ ਸਾਈਆਂ ਭਾਵੇਂ ਕਰਵਾਉਣ ਸੋਈ ਲਹੂ ਜੀ ਭਰ ਦੇ ਖੁਸ਼ਬੋਈ ਮਹਿਕਾਂ ਦੀਆਂ ਲਵਟਾਂ ਆਵਣ ਹਿਰਦਿਆਂ ਨੂੰ ਠੰਡ ਪਜਾਵਣ ਇਸ ਪਜ ਹੋ ਜੇ ਕੱਲੇ ਆਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਚੜੀਆਂ ਸ਼ਬਦਾਂ ਦੀਆਂ ਸ਼ਹਿਰੀ ਲਾਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪਰੀਤਮਾ ਟੁੱਟ ਨਾ ਪਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਬਖਸ਼ਿਸ਼ ਕਰ ਬਖਸ਼ਣ ਹਾਰੇ ਕਿਰਪਾ ਦੇ ਖੋਲ ਪੰਡਾਰੇ ਘਾਤਾ ਤਿਰ ਕਰਨੀ ਕੋਈ ਇਹੋ ਜਿਹਾ ਦਰ ਨੀ ਕੋਈ ਜਿੱਤੇ ਹੁਣ ਰਹਿਮਤਾਂ ਹਜ਼ਾਰ ਜੀ ਮੇਰਾ ਦੇ ਸਾਈਆਂ ਕਵਿਤਾ ਦੀ ਖੇਡ ਜੈ ਬਹਾਰ ਜੀ ਮੇਰਾ ਦੇ ਸਾਈਆਂ ਸੋਲੇ ਸਦਾ ਹੀ ਪੁੱਤਰਾ ਤੇਰੇ ਗਾਣ ਜੀ ਚਰਨਾਂ ਨਾਲ ਲੱਗੀਆਂ ਟੁੱਟ ਨਾ ਪਰੀਤਮਾ ਟੁੱਟ ਨਾ ਪਰੀਤਮਾ ਜਾਣ ਜੀ ਚਰਨਾਂ ਨਾਲ ਲੱਗੀਆਂ ਮਾਨਵਤਾ ਦੇ ਕਲਿਆਣਕਾਰੀ ਸਰਵ ਸ਼ਕਤੀਮਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚ ਸੰਧਿਆ ਮੋ ਕੇ ਹਾਜ਼ਰੀ ਭਰ ਕੇ
ਸਤਿਗੁਰੂ ਜੀ ਦਾ ਸ਼ੁਕਰਾਨਾ ਕਰਨ ਵਾਸਤੇ ਹਾਜ਼ਰ ਹੋ ਰਹੇ ਸਤ ਸੰਗੀ ਜਣੋ, ਆਓ ਸਰਬੱਤ ਮਾਈ ਭਾਈ ਮਿਲ ਕੇ ਸਤਿਗੁਰੂ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦਰਾਈਏ। ਜਿੰਨੀਆਂ ਵੀ ਸੰਗਤਾਂ ਗੁਰੂ ਕੇ ਦਰਬਾਰ ਵਿੱਚ ਹਾਜ਼ਰ ਨੇ, ਪਿਆਰ ਸਤਿਕਾਰ ਨਾਲ ਸਤਿਗੁਰੂ ਜੀ ਨੂੰ ਸੀਸ ਝੁਕਾ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਮਹਾਨ ਬਖਸ਼ਿਸ਼ ਦੇ ਸਦਕਾ ਸੰਧਿਆ ਦੇ ਸੁੰਦਰ ਦੀਵਾਨ ਗੁਰੂ ਕੇ ਦਰਬਾਰ ਵਿੱਚ ਸਜੇ ਹੋਏ ਨੇ। ਸਜੇ ਹੋਏ ਦੀਵਾਨਾਂ ਵਿੱਚ ਗੁਰਦੇਵ ਸਤਿਗੁਰੂ ਜੀ ਦੇ ਪਿੱਤਰ ਗੁਰਬਾਣੀ ਦਾ ਜਾਪ ਹੋਇਆ, ਗੁਰਬਾਣੀ ਦੀ ਵਿਚਾਰ ਹੋਈ ਹੈ ਔਰ ਗੁਰਬਾਣੀ ਦਾ ਰਸ ਭਿੰਨਾ ਕੀਰਤਨ ਹੋਇਆ। ਸਮੇਂ ਦੀ ਵੰਡ ਅਨੁਸਾਰ ਇਸ ਨਿਮਾਣੇ ਦੇ ਜਥੇ ਨੂੰ ਤੁਹਾਡੇ ਦਰਸ਼ਨ ਕਰਨ ਵਾਸਤੇ ਗੁਰੂ ਕੀ ਸੰਗਤ ਔਰ ਗੁਰੂ ਕੇ ਪ੍ਰਬੰਧਕਾਂ ਵੱਲੋਂ ਜੋ ਹੁਕਮ ਹੋਇਆ ਉਹਦੇ ਮੁਤਾਬਕ ਇਤਿਹਾਸਕ ਦਾਸਤਾਨ ਆਪ ਜੀ ਨਾਲ ਸਾਂਝੀ ਕਰਨ ਵਾਸਤੇ ਇਹ ਜਥਾ ਗੁਰੂ ਕੇ ਚਰਨਾਂ 'ਚ ਹਾਜ਼ਰ ਹੈ। ਰੋਜ਼ ਵੱਖਰੇ ਵੱਖਰੇ ਗੁਰੂ ਕੇ ਪ੍ਰੇਮੀ ਜਨਾਂ ਵੱਲੋਂ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਹੈ ਔਰ ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਗੁਰੂ ਘਰ ਵਿੱਚ ਪ੍ਰਾਪਤ ਕੀਤੀਆਂ ਜਾਂਦੀਆਂ। ਸੋ ਅੱਜ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਪਾਤਰ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਜੀ, ਬੀਬੀ ਜੋਹਾਨੀ ਦੀ ਆਸ ਵੱਲੋਂ ਆਪਣੀ ਬੇਟੀ ਸੁਖਮਣੀ ਕੌਰ ਦੇ ਜਨਮਦਿਨ ਦੀ ਖੁਸ਼ੀ ਵਿੱਚ ਸਰਬੱਤ ਦੇ ਭਲੇ ਦੇ ਲਈ ਅਰਦਾਸ ਬੇਨਤੀ ਕਰਦਿਆਂ ਹੋਇਆਂ ਅੱਜ ਦੇ ਲੰਗਰਾਂ ਦੀਆਂ ਜਿਹੜੀਆਂ ਸੇਵਾਵਾਂ ਪ੍ਰਾਪਤ ਕੀਤੀਆਂ ਗਈਆਂ, ਗੁਰੂ ਬਾਬਾ ਰਹਿਮਤ ਕਰਨ, ਪਰਿਵਾਰ ਦੀਆਂ ਸੇਵਾਵਾਂ ਆਪਣੇ ਚਰਨਾਂ ਦੇ ਦਰ ਪ੍ਰਵਾਨ ਕਰਨ, ਬੇਟੀ ਸੁਖਮਣੀ ਕੌਰ ਦੇ ਸਿਰ 'ਤੇ ਮੇਹਰ ਭਰੇ ਹੱਥ ਰੱਖਣ ਔਰ ਆਸ ਬੇਨਤੀ ਗਰੀਬ ਨਿਵਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸੰਪੂਰਨ ਕਰਨ। ਗੁਪਤ ਪਰਿਵਾਰ ਵੱਲੋਂ ਅਰਦਾਸ ਹੈ, ਗਰੀਬ ਨਿਵਾਜ ਪਾਤਸ਼ਾਹ ਵਿਣ ਬੋਲਿਆ ਸਭ ਕੁਛ ਜਾਣਦਾ ਹੈ ਇਸ ਅੱਗੇ ਕੀਤਾ ਅਰਦਾਸ ਦੇ ਮਾਂ ਵਾਕਾਂ ਅਨੁਸਾਰ ਮੇਰੇ ਪਾਤਸ਼ਾਹ ਪਰਿਵਾਰ ਦੀ ਅਰਦਾਸ ਮਨਜ਼ੂਰ ਕਰਨ, ਆਪਣੇ ਦਰੋਂ ਘਰੋਂ ਰਹਿਮਤਾਂ ਬਖਸ਼ਿਸ਼ ਕਰਕੇ ਕਰਤਾਰਥ ਕਰਨ। ਹੋਰ ਬਹੁਤ ਸਾਰੇ ਸੇਵਾਦਾਰ ਪਰਿਵਾਰਾਂ ਵੱਲੋਂ ਵੱਖਰੀਆਂ ਵੱਖਰੀਆਂ ਸੇਵਾਵਾਂ ਜਿਹੜੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਸਤਿਗੁਰੂ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਵੇਰੇ ਖਾਲਸਾ ਪੰਥ ਦੇ ਸਿਰਜਣਾ ਦਿਵਸ ਨੂੰ ਸਮਰਪਿਤ 3ਵੀਂ ਸਿੱਖ ਪਰੇਡ ਜਿਹੜੀ ਹੈ ਮਨਹੱਟਨ ਸ਼ਹਿਰ ਵਿਖੇ ਸਜਾਈ ਜਾ ਰਹੀ, ਵਾਰ-ਵਾਰ ਇਹਦੇ ਬਾਰੇ ਆਪ ਜੀ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਸੋਸ਼ਲ ਮੀਡੀਆ ਰਾਹੀਂ, ਟੀਵੀ ਨੈਟਵਰਕ ਦੇ ਰਾਹੀਂ, ਅਖਬਾਰਾਂ ਦੇ ਰਾਹੀਂ ਔਰ ਗੁਰੂ ਘਰ ਵਿੱਚੋਂ ਅਨਾਊਂਸਮੈਂਟ ਕਰਕੇ ਕਿ ਸਵੇਰੇ ਵੱਡੀ ਤਦਾਦ ਅੰਦਰ ਗੁਰੂ ਕੀ ਸੰਗਤ ਇਸ ਗੁਰੂ ਘਰ ਵਿੱਚ ਪਹੁੰਚੇ। ਬੱਸਾਂ ਦੇ ਰਾਹੀਂ ਸਾਰੇ ਮਨਹੱਟਨ ਸ਼ਹਿਰ ਵਿੱਚ ਪੁੱਜਣਾ ਔਰ ਉੱਥੋਂ ਮਿੱਥੀ ਹੋਈ ਜਗ੍ਹਾ ਤੋਂ ਸਿੱਖ ਪਰੇਡ ਨਗਰ ਕੀਰਤਨ ਜਿਹੜਾ ਆਰੰਭ ਹੋਵੇਗਾ। ਜਿੱਥੇ ਜਿੱਥੇ ਗੁਰੂ ਕੀ ਸੰਗਤ ਵੱਲੋਂ ਪ੍ਰੋਗਰਾਮ ਬਣਾਏ ਗਏ ਨੇ, ਜਿੱਥੇ ਸਟੇਜ ਦਾ ਪ੍ਰਬੰਧ ਬਣਾਇਆ ਗਿਆ ਉੱਥੇ ਜਾ ਕੇ ਸਮਾਪਤੀ ਜਿਹੜੀ ਆ ਹੋਣੀ ਹੈ। ਅੱਜ ਸਾਰਾ ਹੀ ਦਿਨ ਗੁਰੂ ਕੀ ਸੰਗਤ ਹੈ ਲੰਗਰਾਂ ਦੀਆਂ ਸੇਵਾਵਾਂ ਜਿਹੜੀ ਉਹ ਕਰਦੀ ਰਹੀ ਹੈ। ਸਵੇਰ ਤੋਂ ਲੈ ਕੇ ਸਾਡੀਆਂ ਸਤਿਕਾਰਯੋਗ ਭੈਣਾਂ ਮਾਤਾਵਾਂ ਧੀਆਂ ਵੀਰ ਬਜ਼ੁਰਗ ਦੇ ਭਰਾ ਬੜੀ ਮੁਹੱਬਤ ਤੇ ਬੜੀ ਸਿੱਧਤ ਦੇ ਨਾਲ ਪ੍ਰਸ਼ਾਦੇ ਪਕਾਉਣ ਦੀ ਸੇਵਾ, ਜਲ ਪਾਣੀ ਦੀ ਸੇਵਾ ਗੁਰੂ ਕੇ ਦਰਬਾਰ ਵਿੱਚ ਕਰਦੇ ਰਹੇ ਨੇ। ਸੋ ਮੈਂ ਅਰਦਾਸ ਕਰਦਾ ਹਾਂ ਸਤਿਗੁਰੂ ਸਾਰਿਆਂ ਦੀਆਂ ਸੇਵਾਵਾਂ ਆਪਣੇ ਚਰਨਾਂ ਦਰ ਪ੍ਰਵਾਨ ਕਰਨ। ਸਵੇਰੇ ਵੱਡੀ ਤਦਾਦ ਅੰਦਰ ਗੁਰੂ ਕੇ ਚਰਨਾਂ 'ਚ ਹਾਜ਼ਰੀ ਭਰ ਕੇ ਅਸਾਂ ਸਾਰਿਆਂ ਨੇ ਗੁਰੂ ਪਾਤਸ਼ਾਹ ਦੇ ਘਰ ਦੀ ਖੁਸ਼ੀ ਪ੍ਰਾਪਤ ਕਰਨੀ ਹੈ। ਇਹ ਵਾਰ-ਵਾਰ ਗਿਆਨੀ ਜੀ ਹੋਰਾਂ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ, ਹਰੇਕ ਜਥੇ ਵੱਲੋਂ ਵੀ ਬੇਨਤੀ ਹੈ, ਸਾਡੇ ਵੱਲੋਂ ਵੀ ਹੱਥ ਜੋੜ ਕੇ ਸਾਰੇ ਸੰਗਤ ਨੂੰ ਇਹ ਨਿਮਰਤਾ ਨਾਲ ਬੇਨਤੀ ਹੈ, ਸੰਗਤ ਬੇਨਤੀ ਪ੍ਰਵਾਨ ਕਰਨ ਦੀ ਕਿਰਪਾਲ ਤੱਕ। ਆਓ ਇਤਿਹਾਸ ਦੇ ਸੁਨਹਿਰੀ ਪੱਤਰੇ ਮੈਂ ਤੁਹਾਡੇ ਨਾਲ ਸਾਂਝੇ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਦੇ ਘਰ ਦੀ ਖੁਸ਼ੀ ਪ੍ਰਾਪਤ ਕਰਨ ਦਾ ਯਤਨ ਕਰ ਰਿਹਾ। ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਰਪਕਾਰਾਂ ਦੀ ਅਮਰ ਗਾਥਾ ਆਪ ਜੀ ਦੇ ਨਾਲ ਸਾਂਝੀ ਕੀਤੀ ਜਾ ਰਹੀ। ਚੌਧਰੀ ਡੱਲਾ ਆਪਣੀ ਫੌਜ ਵਿੱਚ ਗਿਆ, ਇੱਥੋਂ ਤੱਕ ਦੀ ਕਹਾਣੀ ਆਪ ਜੀ ਨੇ ਸਰਵਣ ਕੀਤੀ ਹੈ, ਇਸ ਤੋਂ ਅੱਗੇ ਦੀ ਦਾਸਤਾਨ ਅੱਜ ਦੇ ਦੀਵਾਨ ਵਿੱਚ ਆਪ ਜੀ ਦੇ ਨਾਲ ਸਾਂਝੀ ਕਰਨੀ ਚਾਹੁੰਦਾ। ਚੌਧਰੀ ਡੱਲੇ ਨੇ ਆਪਣੀ ਫੌਜ ਨੂੰ ਬੜੇ ਲਾਲਚ ਤੇ ਬੜਾ ਕੁਝ ਦੇਣ ਦੀ ਪੇਸ਼ਕਸ਼ ਕੀਤੀ ਕਿ ਮੇਰੇ ਆਖੇ ਲੱਗੋ ਇੱਕ ਬੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਵਿੱਚ ਜਾਵੇ, ਜਿਹੜਾ ਮੇਰੀ ਗੱਲ ਮੰਨ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ ਵਿੱਚ ਜਾਵੇਗਾ ਉਹਦਾ ਪਰਿਵਾਰ ਪਾਲਣ ਦੀ ਰਿਸਪੋਂਸਿਬਿਲਟੀ ਮੇਰੀ ਹੋਵੇਗੀ, ਉਹਦੇ ਪਰਿਵਾਰ ਦੀਆਂ ਸੁੱਖ ਸਹੂਲਤਾਂ ਸਾਰਾ ਕੁਝ ਮੇਰੇ ਵੱਲੋਂ ਕੀਤਾ ਜਾਵੇਗਾ, ਫਿਕਰ ਕਰਨ ਦੀ ਕੋਈ ਲੋੜ ਨਹੀਂ। ਸਾਰੇ ਜਵਾਨਾਂ ਨੇ ਇੱਕ ਸੁਰਵੇ ਜਵਾਬ ਦਿੱਤਾ, ਚੌਧਰੀ ਸਾਹਿਬ ਸਾਨੂੰ ਇਹ ਸੌਦਾ ਬਿਲਕੁਲ ਮਨਜ਼ੂਰ ਨਹੀਂ, ਅਸੀਂ ਨਹੀਂ ਤੁਹਾਡੇ ਆਖੇ ਲੱਗ ਕੇ ਆਪਣੀ ਕੀਮਤੀ ਜਾਨ ਗਵਾਉਣੀ। ਚੌਧਰੀ ਡੱਲੇ ਦੇ ਸਿਪਾਹੀ ਕੀ ਆਉਂਦੇ ਨੇ ਤੇ ਚੌਧਰੀ ਡੱਲਾ ਕੀ ਆਉਂਦਾ, ਪਿਆਰ ਸਤਿਕਾਰ ਨਾਲ ਸਰਵਣ ਕਰੋ। ਉਸ ਵੇਲੇ ਦੀ ਦਾਸਤਾਨ ਆਪ ਜੀ ਦੀ ਹਾਜ਼ਰੀ ਵਿੱਚ ਨਿਮਾਣਾ ਦੇ ਅਕਵੀ ਸ਼੍ਰੀ ਜਥਾ ਇੰਜ ਬਿਣੇ ਕਰਦੇ। ਡੱਲਾ ਸੂਰਮਿਆਂ ਨੂੰ ਕਹਿੰਦਾ ਏਦਾਂ ਮਾਂ ਨਿਬੇੜਾ ਰਹਿੰਦਾ, ਪਾਣੀ ਸਦਾ
ਰਾਂਝਾ ਨੇ ਦੇਤਾ ਚੌਧਰੀ ਡੱਲੇ ਨੂੰ ਕੋਰਾ ਜਵਾਬ। ਫਿਰ ਚੌਧਰੀ ਡੱਲਾ ਲੱਤਾਂ ਧੁੰਦਾ ਤੁਰਿਆ, ਜਿਹੜਾ ਕਹਿੰਦਾ ਸੀ ਨਾ ਸਤਿਗੁਰੂ ਗਿਆ ਤੇ ਆਇਆ, ਬਿਮਾਰਾਂ ਵਾਂਗ ਨਮੋਸ਼ੀ ਭਰਿਆ ਤੁਰਿਆ ਆਵੇ। ਆਣ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਗੋਡੇ ਕੋਲ ਬਹਿ ਗਏ। ਸਤਿਗੁਰੂ ਤਰਕ ਮਾਰ ਕੇ ਕਹਿੰਦੇ, ਚੌਧਰੀ ਸਾਹਿਬ ਤੁਹਾਡਾ ਸਿਪਾਹੀ ਕਿੱਥੇ ਹੈ? ਬੋਲੀ ਹੈ ਮਹਾਰਾਜ। ਕਹਿੰਦੇ, ਚੌਧਰੀ ਅਸੀਂ ਪੁੱਛਦੇ ਹਾਂ ਵੀ ਤੇਰਾ ਸਿਪਾਹੀ ਕਿੱਥੇ? ਕਹਿੰਦਾ, ਸੱਜੇ ਪਾਤਸ਼ਾਹ ਸੱਚ ਦੱਸਾਂ। ਮਹਾਰਾਜ ਕਹਿੰਦੇ, ਹਾਂ ਚੌਧਰੀ ਸੱਚ ਦੱਸ, ਗੁਰੂ ਨਾਨਕ ਦਾ ਘਰ ਹੈ, ਸੱਚ ਦੱਸੇਗਾ ਤੇ ਖਲਾਸੀ ਹੋ ਜਾਏਗੀ, ਝੂਠ ਬੋਲੇਗਾ ਤੇ ਉਲਝਣਾ ਤੇ ਪੈ ਜਾਏਗਾ, ਫਿਰ ਨਿਕਲਿਆ ਨੀ ਜਾਣਾ। ਕਹਿੰਦਾ, ਸੱਜੇ ਪਾਤਸ਼ਾਹ ਮੈਂ ਬੜੀਆਂ ਮਿੰਨਤਾਂ ਕੀਤੀਆਂ ਨੇ ਆਪਣੀ ਫੌਜ, ਬੜੇ ਤਰਲੇ ਕੱਢੇ ਨੇ, ਬੜੇ ਤਰਾਵੇ ਧਮਕੀਆਂ ਦਿੱਤੀਆਂ, ਕਿਸੇ ਨੇ ਜੇ ਮੇਰੀ ਗੱਲ ਮੰਨੀ। ਸੱਜੇ ਪਾਤਸ਼ਾਹ ਅਸਲੀਅਤ ਇਹ ਹੈ ਵੀ ਮੇਰਾ ਵੀ ਹੌਸਲਾ ਨਹੀਂ ਜੇ ਪੈਂਦਾ ਵੀ ਮੈਂ ਰੇਖ ਮੂਰੇ ਖਲੋਜਾ। ਅਸਲੀਅਤ ਗੱਲ ਇਹ ਹੈ, ਨੀਵੀਂ ਧੌਣ ਕਰਕੇ ਡੱਲਾ ਕਹਿਣ ਲੱਗਾ, ਕੀਤਾ ਮੌਤ ਦਾ ਕਿਸੇ ਇਕਰਾਰ ਨਹੀਂ। ਟੋਆ ਇੱਕ ਇੱਕ ਸੂਰਮੇ ਨੂੰ ਏਦਾਂ ਮਰਨ ਨੂੰ ਕੋਈ ਤਿਆਰ ਨਹੀਂ। ਸੱਚ ਪੁੱਛੋ ਤੇ ਆਪਣੇ ਆਪ ਤੇ ਵੀ ਜਾਵੇ, ਗੁਰੂ ਜੀ ਮੈਨੂੰ ਇਤਬਾਰ ਨਹੀਂ। ਹਾਸੇ ਭਾਣੇ ਜੋ ਜਾਣ ਤੇ ਖੇਡ ਜਾਵੇ, ਹਰ ਕੋਈ ਜੰਮਿਆਂ ਵਿੱਚ ਸੰਸਾਰ ਨਹੀਂ। ਹਉ ਤੁਸਾਂ ਦਾ ਕੋਈ ਸਿਦਕੀ ਸਿੱਖ ਸੂਰਾ, ਜਿਹਨੂੰ ਜਾਣ ਦੇ ਨਾਲ ਪਿਆਰ ਨਹੀਂ। ਸੱਜੇ ਪਾਤਸ਼ਾਹ ਕੋਈ ਤੁਹਾਡਾ ਹੀ ਸਿਦਕੀ ਸਿੱਖ ਸੂਰਾ ਹੋਵੇ ਜਿਹੜਾ ਐਸਾ ਕੰਮ ਕਰਕੇ ਵਿਖਾ ਦੇਵੇ ਰਹੀ ਫਿਰ ਪੂਰੇ ਖਲੋਜੇ, ਨਹੀਂ ਤੇ ਮੇਰੇ ਸਿਪਾਹੀਆਂ ਦਾ ਵੀ ਪੂਰਾ ਜਵਾਬ ਦੇ ਤੇ ਮੇਰਾ ਵੀ ਜਵਾਬ ਹੀ ਸਮਝੋ। ਸੱਜੇ ਪਾਤਸ਼ਾਹ ਲੱਗ ਭੱਗ ਜਵਾਬ ਹੀ ਸਮਝੋ। ਸੱਜੇ ਪਾਤਸ਼ਾਹ ਮਹਾਰਾਜ ਕਹਿੰਦੇ, ਚੌਧਰੀ ਤਵਾਰੀਖ ਵਿੱਚ ਐਸੇ ਬਹੁਤ ਸਾਰੇ ਮੌਕੇ ਆਏ, ਵੇਲੇ ਦੇ ਵੇਲੇ ਫੌਜਾਂ ਜਵਾਬ ਦੇ ਜਾਂਦੀਆਂ, ਪੰਚ ਜਵਾਬ ਦੇ ਜਾਂਦੇ ਨੇ। ਮਾਲਕ ਤੇ ਜਰਨੈਲ ਨੂੰ ਕਾਇਮ ਰਹਿਣਾ ਚਾਹੀਦਾ, ਮਾਲਕ ਤੇ ਜਰਨੈਲ, ਤੂੰ ਤੇ ਕਾਇਮ ਹੈ ਨਾ, ਫਿਰ ਕਿਹੜੀ ਗੱਲ ਆ ਜੇ ਫੌਜਾਂ ਭੱਜਦੇ ਤੇਰੇ ਤੇ ਅਸੀਂ ਰੇਹ ਹੱਥ ਰੱਖ ਲੈਂਦੇ ਹਾਂ। ਸੱਜੇ ਪਾਤਸ਼ਾਹ ਦੀ ਗੱਲ ਲਾ ਵਿੱਚੋਂ ਟੋਕਿਆਂ ਦਾ, ਸੱਜੇ ਪਾਤਸ਼ਾਹ ਰਾਈਫਲ ਹੀ ਪਰਖਣੀ ਹੈ। ਮਹਾਰਾਜ ਕਹਿੰਦੇ, ਹਾਂ। ਕਹਿੰਦਾ, ਫਿਰ ਮਹਾਰਾਜ ਮੈਂ ਇੱਕ ਨਵਾਂ ਤਰੀਕਾ ਸੋਚਿਆ, ਨਵਾਂ ਤਰੀਕਾ। ਜਾਣਦੇ ਸਨ ਗਰੀਬ ਨੂੰ, ਆ ਸੱਜੇ ਪਾਤਸ਼ਾਹ ਵੀ ਹੋਣੇ ਨੇ ਬਹਾਨੇ ਬਣਾਉਣੇ ਨੇ, ਇਹਨੇ ਕਈ ਤਰੀਕੇ ਅਪਣਾਉਣੇ ਨੇ। ਸਤਿਗੁਰੂ ਕਹਿੰਦੇ ਵੀ ਕਿਹੜਾ ਨਵਾਂ ਤਰੀਕਾ, ਕਿਹੜੀ ਨਵੀਂ ਤਕਨੀਕ ਲੱਭੀ ਆ? ਕਹਿੰਦਾ, ਮਹਾਰਾਜ ਇਸ ਤਰ੍ਹਾਂ ਕਰੀਏ ਵੀ ਇੱਕ ਨਾ ਮਿੱਟੀ ਦੀ ਕੰਧ ਬਣਾਈਏ, ਮਿੱਟੀ ਦੀ ਕੰਧ, ਕੰਧ ਵਿੱਚ ਗੋਲੀ ਮਾਰ ਕੇ ਵੇਖੀਏ ਮੇਰੇ ਹੋਰ ਕੱਟੀਏ ਕਿ ਜਾਂ ਪੱਕੀ। ਸਤਿਗੁਰੂ ਕਹਿੰਦੇ, ਚੌਧਰੀ ਸਾਹਿਬ ਦਾ ਮਤਲਬ ਇਹ ਵੀ 10 ਦਿਨ ਕੰਧ ਬਣਾਉਂਦੇ ਆ ਲੱਗਣਗੇ ਤੇ 10-12 ਦਿਨ ਸੁੱਕਦੇ ਆ ਲੱਗਣਗੇ। ਕਹਿੰਦਾ, ਸੱਜੇ ਪਾਤਸ਼ਾਹ ਇਹ ਕਿੰਨੇ ਕੁ ਦਿਨ ਹੁੰਦੇ ਨੇ? 4, 8, 12, 16, 20। ਨਾਲੇ ਇੱਥੇ ਰਹੇਗਾ, ਸਿੱਖ ਭੱਜ ਕਰਨਾ, ਸੇਵਾ ਕਰੇਗਾ, ਸੰਗਤ ਦੇ ਦਰਸ਼ਨ ਕਰਿਆ ਕਰੇਗਾ। ਮਹਾਰਾਜ 20 ਦਿਨ ਕਿੰਨੇ ਹੁੰਦੇ? 20 ਦਿਨਾਂ ਬਾਅਦ ਨਹੀਂ ਫਿਰ ਪਰਖਾਂਗੇ। ਗੁਰਦੇਵ ਕਹਿੰਦੇ, ਚੌਧਰੀ ਅੱਜ ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲਾਂ ਰੇਹਰ ਪਰਖਣੀ ਹੈ, ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲਾਂ। ਕਹਿੰਦਾ, ਮਹਾਰਾਜ ਇਹ ਪੱਕੀ ਗੱਲ ਆ ਵੀ ਸ਼ਾਮਾਂ ਦਾ ਸੂਰਜ ਡੁੱਬਣ ਤੋਂ ਪਹਿਲਾਂ ਰੇਹਰ ਪਰਖਣੀ ਹੈ? ਸਤਿਗੁਰੂ ਕਹਿੰਦੇ, ਹਾਂ। ਕਹਿੰਦਾ, ਫਿਰ ਮਹਾਰਾਜ ਇਸ ਤਰ੍ਹਾਂ ਕਰੀਏ ਵੀ ਗੋਲੀ ਕਿਸੇ ਪਿੱਪਲ ਦੀ ਜੜ੍ਹ ਵਿੱਚ ਮਾਰ ਕੇ ਵੇਖ ਲਈਏ, ਨਾਲੇ ਪਿੱਪਲ ਦੀਆਂ ਜੜ੍ਹਾਂ ਜਿਹੜੀਆਂ ਚੀਕਣੀਆਂ ਬੜੀਆਂ ਮਜ਼ਬੂਤ ਹੁੰਦੀਆਂ, ਚੰਗੀ ਤਰ੍ਹਾਂ ਰੇਹਰ ਪਰਖੀ ਜਾਊਗੀ, ਰੇਹਰ ਕੱਟੀ ਇੱਕ ਜਾਊ। ਸਤਿਗੁਰੂ ਕਹਿੰਦੇ, ਚੌਧਰੀ ਕੋਈ ਸਿਆਣੀ ਗੱਲ ਕਰ, ਕਦੇ ਕਹਿੰਦਾ ਕੰਧਾਂ 'ਚ ਗੋਲੀ ਮਾਰ ਲਓ, ਕਦੇ ਕਹਿੰਦਾ ਪਿੱਪਲ ਦੀਆਂ ਜੜ੍ਹਾਂ 'ਚ ਗੋਲੀ ਮਾਰ ਲਓ। ਗੋਲੀ ਮਾਰਾਂਗੇ ਕਿਸੇ ਖੂਨ ਵਾਲੀ ਚੀਜ਼ ਵਿੱਚ, ਜਿਹਦੇ ਵਿੱਚ ਖੂਨ ਹੈ ਨਾ ਉਹਦੇ 'ਚ ਗੋਲੀ ਮਾਰਾਂਗੇ। ਕਹਿੰਦਾ, ਮਹਾਰਾਜ ਹੁਣ ਤੇ ਗੱਲ ਹੀ ਬਣ ਗਈ, ਖੂਨ ਵਾਲੀ ਚੀਜ਼ 'ਚ ਗੋਲੀ ਮਾਰਨੀ ਗੱਲ ਬਣ ਗਈ। ਸਤਿਗੁਰੂ ਕਹਿੰਦੇ, ਕਿਵੇਂ? ਕਹਿੰਦਾ, ਮਹਾਰਾਜ ਮੇਰੇ ਕੋਲ ਇੱਕ ਝੂਠਾ ਵਾ, ਲੋਕਾਂ ਨੂੰ ਮਾਰਦਾ ਬੜਾ, ਲੋਕਾਂ ਦਾ ਰਾਹ ਡੱਕ ਦਿੰਦਾ, ਲੋਕ ਦਾਵਾਂ ਲਈ ਕੇ ਆਉਂਦੇ ਨੇ, 2 ਜਾਂਦੇ ਤੇ 4 ਆ ਜਾਂਦੇ ਨੇ। ਝੋਟੇ ਦੇ ਗੋਲੀ ਮਾਰੋ, ਨਾਲੇ ਸਿਆਪਾ ਮੁੱਕ ਜੂ ਲਾਮੇ ਆਉਂਦਾ, ਨਾਲੇ ਰੇਫਰ ਪਰਖੀ ਜਾਓ। ਮਹਾਰਾਜ ਕਹਿੰਦੇ, ਬੱਲੇ ਹੋ ਚੌਧਰੀ, ਗੁਰੂ ਸਾਹਿਬ ਦੇ ਘਰ ਦਾ ਸਿਧਾਂਤ ਹੈ, 8 ਸਰ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇੱਕ ਜੀ ਤੇ ਦਇਆ ਕੀਤੀ ਜਾਵੇ, 8 ਤੀਰਥਾਂ ਦਾ ਫਲ ਪ੍ਰਾਪਤ ਹੁੰਦਾ। ਤੂੰ ਇਹਦਾ ਬੇਜਬਾਨਿਆਂ ਦੇ ਗੋਲੀ, ਹਰ ਗਿੱਦ ਨਹੀਂ ਕਿਸੇ ਬੇਜਬਾਨੇ ਜਾਨਵਰ ਦੇ ਗੋਲੀ ਵੱਜੇਗੀ, ਗੋਲੀ ਸਾਹਮਣੇ ਖਲੋਤੇ ਦੀ ਛਾਤੀ ਵਿੱਚ ਮਾਰਾਂ। ਕਹਿੰਦਾ, ਨਾ ਸੱਜੇ ਪਾਤਸ਼ਾਹ, ਇੰਨੀ ਫੌਜ, ਇੰਨਾ ਏਰੀਆ, ਇੰਨੀ ਮਾਇਆ ਛੱਡ ਕੇ ਮਰਨ ਨੂੰ ਕਿਤੇ ਜੀ ਕਰਦਾ? ਨਾ ਮਹਾਰਾਜ, ਕੋਰਾ ਜਵਾਬ। ਸਤਿਗੁਰੂ ਕਹਿੰਦੇ, ਫਿਰ ਜਾ ਸਾਡੀ ਛਾਉਣੀ ਵਿੱਚੋਂ ਇੱਕ ਬੰਦਾ ਬੁਲਾ ਕੇ ਲਿਆ। ਛਾਉਣੀ ਵਿੱਚ ਡੱਲਾ ਸੋਚਦਾ ਜਾਏ ਵੀ ਹੁਣ ਗੱਲ ਬਣ ਗਈ ਆ ਨਾ, ਮੈਨੂੰ ਤੇ ਮਹਾਰਾਜ ਕਹਿੰਦੇ ਸਨ ਵੀ ਛੇਤੀ ਆ, ਵੀ ਹੁਣ ਪਤਾ ਲੱਗੂ।
ਵੀ ਮਹਾਰਾਜ ਦੇ ਬਹਾਦਰ ਸੂਰਮੇ ਕਿੰਨੀ ਕੁ ਛੇਤੀ ਆਉਂਦੇ। ਜਦੋਂ ਗੁਰਦੇਵ ਦਾ ਸੁਣਿਆ, ਮਹਾਰਾਜ ਦੇ ਯੋਧਿਆਂ ਨੇ ਸੁਣਿਆ, ਇਤਿਹਾਸਕਾਰਾਂ ਨੇ ਲਿਖਿਆ ਦੋ ਸਿੱਖ ਭੱਜੇ ਹੋਣ, ਦੋ ਸਿੱਖ, ਇੱਕ ਨੇ ਦਸਤਾਰ ਸਜਾਈ ਹੋਈ ਹੈ, ਇੱਕ ਹਜੇ ਦਸਤਾਰ ਸਜਾ ਰਿਹਾ ਸੀ, ਦੋਵੇਂ ਭੱਜ ਪਏ ਵਾਹ ਭਾਈ ਦੋਵੇਂ। ਇੱਕ ਬਜ਼ੁਰਗ ਓਲਡ ਮੈਨ ਹੈ, ਇੱਕ ਜਵਾਨ ਯੰਗ ਮੈਨ, ਦੋਵੇਂ ਸੂਰਮੇ ਭੱਜੇ ਹੋਣ। ਬਾਬਾ ਲੱਤ ਦੇਵੇ ਤੇ ਮੁੰਡਾ ਡਿੱਗ ਪਏ, ਮੁੰਡਾ ਛਿੱਬੀ ਦੇਵੇ ਤੇ ਬੁੱਢਾ ਡਿੱਗ ਪਵੇ, ਸਾਹੋ ਸਾਈ ਵਾਹੋ ਦਾਈ ਭੱਜੇ ਭੱਜੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਦਰਬਾਰ ਵਿੱਚ। ਸਤਿਗੁਰੂ ਕਹਿੰਦੇ ਉਹ ਲੜਦੇ ਕਿਉਂ ਜੇ? ਜਿਹੜਾ ਬਜ਼ੁਰਗ ਸੀ ਨਾ, ਚਿੱਟਾ ਦਾੜਾ ਹੱਥ ਵਿੱਚ ਫੜਕਿਆਂ ਦਾ ਬਾਜਾਂ ਵਾਲਿਆ, ਮੈਂ ਆ ਬਜ਼ੁਰਗ, ਮੇਰੇ ਕੋਲੋਂ ਭੱਜਿਆ ਨਹੀਂ ਜਾਂਦਾ, ਸੁਨੇਹਾ ਸੁਨੇਹਾ ਤੁਹਾਡਾ ਪਹਿਲਾਂ ਮੈਂ, ਮੇਰੀ ਬੇਨਤੀ ਆ ਵੀ ਗੋਲੀ ਦਾ ਪ੍ਰਸ਼ਾਦ ਮੈਨੂੰ ਬਖਸ਼ੋ, ਗੋਲੀ ਦਾ ਪ੍ਰਸ਼ਾਦ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਜਿਹਨੇ ਮੌਤ ਦਾ ਡਰ ਸਿੱਖਾਂ ਵਿੱਚੋਂ ਖਤਮ ਕੀਤਾ, ਮੌਤ ਦਾ। ਮਹਾਰਾਜ ਦੇ ਯੋਧਿਆਂ ਨੂੰ ਇਸ ਗੱਲ ਦਾ ਭਰੋਸਾ ਹੈ ਵੀ ਜੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਗੋਲੀ ਦਾ ਪ੍ਰਸ਼ਾਦ ਮਿਲਦਾ ਹੈ ਨਾ, ਜੰਮਣ ਮਰਨ ਦਾ ਚੱਕਰ ਮੁੱਕ ਜਾਏਗਾ, ਜੰਮਣ ਤੇ ਮਰਨ ਦਾ ਗੇੜ ਮੁੱਕ ਜਾਏਗਾ, ਇੰਨਾ ਭਰੋਸਾ ਹੈ ਮਹਾਰਾਜ। ਅੱਜ ਵੀ ਜਿਹੜੇ ਸਿਦਕੀ ਸੂਰਮੇ ਨੇ, ਉਹ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਧਰਮ ਦੀ ਖਾਤਰ ਜਾਨ ਨਿਸ਼ਾਵਰ ਕਰ ਦੇਣੀ ਉਹ ਖੇਡ ਸਮਝਦੇ ਨੇ, ਜਿੰਦ ਨੂੰ ਖਡਾਉਣਾ ਸਮਝਦੇ ਨੇ, ਧਰਮ ਦੀ ਖਾਤਰ ਸਰੀਰ ਨੂੰ ਵੀ ਠੀਕ ਤਰ੍ਹਾਂ ਭੰਨਣ ਲੱਗੇ, ਦੇਰ ਹੀ ਨਹੀਂ। 1978 ਤੋਂ ਲੈ ਕੇ ਅੱਜ ਤੱਕ ਕਿੰਨੀਆਂ ਕੁਰਬਾਨੀਆਂ ਸਾਡੇ ਯੋਧਿਆਂ ਨੇ ਕੀਤੀਆਂ ਨੇ, ਕਿੰਨੀਆਂ ਕੁਰਬਾਨੀਆਂ ਗਿਣੀਆਂ ਨਹੀਂ ਜਾ ਸਕਦੀਆਂ, ਕਿੰਨਾ ਖੂਨ ਆਪਣੇ ਹੱਕਾਂ ਦੀ ਖਾਤਰ ਲੋਕਾਂ ਦੀ ਸੇਵਾ ਵਾਸਤੇ ਗੁਰੂ ਕੇ ਖਾਲਸੇ ਨੇ ਡੋਲਿਆ। ਸਿੱਖ ਦਾ ਨਾਰਾ ਹੈ ਕਬੀਰ ਮੋਹੇ ਮਰਨੇ ਕਾ ਚਾਉ ਹੈ, ਮਰੂ ਧਾਰ ਕੇ ਦੁਆਰ, ਮਤ ਹਰ ਪੂਛਾ ਕੌਣ ਹੈ ਪਰਾ ਹਮਾਰੇ ਬਾਰ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਐਸਾ ਸਿੱਖ ਦਾ ਲਕਸ਼ ਹੈ, ਐਸੀ ਸਿੱਖ ਦੀ ਅਰਦਾਸ। ਕਰਗੀਆਂ ਵਾਲੇ ਪਾਤਸ਼ਾਹ ਮਹਾਰਾਜ, ਤੁਹਾਡਾ ਸੁਨੇਹਾ ਸੁਣਿਆ ਜੇ ਮੈਂ ਪਹਿਲਾਂ, ਉਹ ਗੱਲ ਵੱਖਰੀ ਆ ਵੀ ਮੇਰੇ ਕੋਲ ਭੱਜਿਆ ਨਹੀਂ ਜਾਂਦਾ, ਮੈਂ ਬਜ਼ੁਰਗ ਹਾਂ, ਇਸ ਲਈ ਮੇਰੀ ਬੇਨਤੀ ਆ ਬਈ ਗੋਲੀ ਦਾ ਪ੍ਰਸ਼ਾਦ ਮੈਨੂੰ ਬਖਸ਼। ਮੁੰਡਾ ਬੋਲ ਪਿਆ, ਗੁਰਦੇਵ ਸਤਿਗੁਰੂ ਨਾ ਮੇਰੀ ਗੱਲ ਮੰਨੋ, ਨਾ ਇਸ ਬਾਬੇ ਦੀ ਮੰਨੋ, ਚੌਧਰੀ ਡੱਲੇ ਨੂੰ ਪੁੱਛੋ, ਤੁਹਾਡਾ ਸੁਨੇਹਾ ਸੁਣਿਆ ਜੇ ਮੈਂ, ਨਾਲੇ ਆ ਮੈਂ ਯੰਗ ਮੈਨ, ਮੇਰਾ ਜਵਾਨੀ ਦਾ ਗਰਮ ਖੂਨ ਹੈ, ਗਰਮ ਖੂਨ ਦੇ ਲਈ ਹੁਣ ਚੰਗੀ ਤਰ੍ਹਾਂ ਪਰਖੀ ਜਾਓ, ਚੰਗੀ ਤਰ੍ਹਾਂ। ਇਤਿਹਾਸਕਾਰ ਪੁਸ਼ਟੀ ਕਰਦੇ ਨੇ ਵੀ ਇਹ ਰਿਸ਼ਤੇਦਾਰੀ ਵਿੱਚ ਦੋਵੇਂ ਪਿਓ ਪੁੱਤਰ ਨੇ, ਪਿਓ ਪੁੱਤਰ, ਇਹਨਾਂ ਦੇ ਨਾਮ ਹੀ ਇਤਿਹਾਸਕਾਰਾਂ ਦੱਸੇ ਨੇ, ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਸਾਹਿਬ। ਇਹ ਭਾਈ ਜੈਤੇ ਦੇ ਖਾਨਦਾਨ ਵਿੱਚੋਂ ਨੇ, ਜਿਹੜਾ ਭਾਈ ਜੈਤਾ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਦਿੱਲੀ ਤੋਂ ਸੀਸ ਅਨੰਦਪੁਰ ਸਾਹਿਬ ਲੈ ਕੇ ਆਇਆ ਸੀ, ਔਰ ਚਮਕੌਰ ਦੇ ਮਨਾਲੇ ਜੰਗ ਵਿੱਚ ਭਾਈ ਜੈਤਾ ਜੀਵਨ ਸਿੰਘ ਬਣ ਕੇ ਜਾਂਦੇ ਸ਼ਹਾਦਤ ਪੀ ਕੇ ਅਮਰ। ਰਿਸ਼ਤੇਦਾਰੀ ਵਿੱਚ ਪਿਓ ਪੁੱਤਰ ਮਨਵੀ ਸਿੰਘ ਸੂਰਮੇ, ਕਰਗੀਆਂ ਵਾਲੇ ਪਾਤਸ਼ਾਹ ਮੁਸਕਰਾਉਣ ਆਪਣੇ ਸਿੱਖਾਂ ਦੀ ਬਹਾਦਰੀ ਤੋਂ, ਬੁਲਾਰੇ ਜਾਣ ਗੁਰੂ ਗੋਬਿੰਦ ਸਿੰਘ ਸਾਹਿਬ। ਡੱਲਾ ਵੇਖੇ ਇਹਨਾਂ ਦੇ ਫਟੇ ਹੋਏ ਕਛਹਿਰੇ, ਖੁੰਡੀਆਂ ਤਲਵਾਰਾਂ, ਪਤਾ ਨਹੀਂ ਆ ਖੜ ਦਿਨ ਰੋਟੀ ਖਾਣ ਵਾਸਤੇ ਮਿਲੇ ਕਿ ਨਾ, ਕੜਾ ਕੇ ਸਹਿਣੇ ਪੈਣ, ਇਹ ਦੋਵੇਂ ਕਹਿੰਦੇ ਜੀਵ ਜਿੰਨਾ ਨੂੰ ਮਾਰ ਹੈ ਬਾਜੂਆਂ ਦਾ, ਖਤਰਾ ਉਹਨਾਂ ਨੂੰ ਜਬਰ ਤੇ ਜੇਰ ਨਾ ਕੀ ਹੋਵੇ, ਸੂਰਮਾ ਲੜੇ ਮਦਾਨ ਅੰਦਰ, ਮੂਜੀ ਉੱਠ ਕੇ ਲੜੇ ਦਲੇਰ ਨਾ ਕੀ, ਜਾਣਾ ਨਤ ਦਰਿਆਵਾਂ ਦੇ ਤਰਨ ਵਾਲੇ, ਕਮਾਈ ਦਾ ਧਿਆਨ ਕਰਕੇ ਸਾਰੀ ਸੰਗਤ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਵੀ ਲੜੋ,
ਇਸ ਤਰ੍ਹਾਂ ਕਰੋ ਵੀ ਦੋਵੇਂ ਖਲੋ ਜੋ ਰਾਈਫਲ ਦੇ ਮੂਹਰੇ ਦੋਵੇਂ ਚੱਲੀ ਹੋਈ ਰਾਈਫਲ ਦੀ ਗੋਲੀ ਦੋਵਾਂ ਜਵਾਨਾਂ ਦੀ ਛਾਤੀ ਪਾੜ ਕੇ ਲੰਘੇਗੀ ਛਾਤੀ। ਹੁਣ ਇੱਥੇ ਸਵਾਲ ਪੈਦਾ ਹੁੰਦਾ ਭਈ ਕੀ ਗੁਰੂ ਗੋਬਿੰਦ ਸਿੰਘ ਸਾਹਿਬ ਆਪਣੇ ਹੱਥੀਂ ਆਪਣੇ ਸਿੱਖਾਂ ਦੀ ਛਾਤੀ ਤੋਂ ਦੀ ਗੋਲੀ ਲਗਾਉਣਗੇ? ਇਹਦਾ ਜਵਾਬ ਨਾ ਵਿੱਚ ਮਿਲੇਗਾ ਨਾ। ਸਤਿਗੁਰੂ ਤੇ ਮੁਰਦਿਆਂ ਨੂੰ ਜ਼ਿੰਦਗੀ ਬਖਸ਼ਦੇ ਨੇ, ਮੁਰਦਿਆਂ ਨੂੰ ਬੇਸਹਾਰਿਆਂ ਦਾ ਆਸਰਾ ਗੁਰੂ ਨਾਨਕ ਦਾ ਘਰ। ਜਦਾ ਕੋਈ ਨਾ ਹੋਵੇ ਗੁਰੂ ਨਾਨਕ ਦੇ ਘਰ ਆਵੇ ਆਸਰਾ ਮਿਲੇ। ਸੱਜੇ ਪਾਤਸ਼ਾਹ ਮਹਾਰਾਜ ਰਾਈਫਲ ਦੇ ਸਿੱਖਾਂ ਨੂੰ ਬਿੰਬ ਬਣਾ ਕੇ ਚੌਧਰੀ ਡੱਲੇ ਦੇ ਅੰਦਰੋਂ ਹੰਕਾਰ ਦਾ ਬੂਟਾ ਪੁੱਟਣਾ ਚਾਹੁੰਦੇ ਸਨ। ਹੰਕਾਰ ਦਾ ਬੂਟਾ ਡੱਲਿਆ, ਫੌਜਾਂ ਦੇ ਮਾਨ ਨਾਲ ਜ਼ਿਆਦਾ ਨਹੀਂ ਲੜਿਆ ਜਾ ਸਕਦਾ, ਹਥਿਆਰਾਂ ਦੇ ਆਸਰੇ ਜ਼ਿਆਦਾ ਨਹੀਂ ਲੜਿਆ ਜਾ ਸਕਦਾ, ਜ਼ਮੀਨ ਦੇ ਜਾਤ ਦੇ ਆਸਰੇ ਜ਼ਿਆਦਾ ਨਹੀਂ ਲੜਿਆ ਜਾ ਸਕਦਾ। ਅਸਲ ਵਿੱਚ ਲੜਾਈ ਸਰੀਰਾਂ ਦੀ ਨਹੀਂ, ਲੜਾਈ ਹੈ ਜ਼ਮੀਰਾਂ ਦੀ। ਜ਼ਮੀਰਾਂ ਬੰਦਾ ਸਰੀਰ ਕਰਕੇ ਨਾ ਵੀ ਰਹੇ, ਜੇ ਉਹਦੀ ਜ਼ਮੀਰ ਜਿੰਦਾ ਹੈ ਤੇ ਉਹ ਸਦਾ ਵਾਸਤੇ ਜਿੰਦਾ, ਪਰ ਜੇ ਜਿਉਂਦੇ ਬੰਦੇ ਦੀ ਜ਼ਮੀਰ ਮਰਦੇ ਤੇ ਉਹ ਮਰਿਆਂ ਤੋਂ ਵੀ ਭੈੜਾ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਸ਼ ਵਤਨ ਕਰਦੇ ਹੁੰਦੇ ਸਨ ਕਿ ਸਰੀਰ ਦੇ ਮਰਦਣ ਨੂੰ ਮੈਂ ਮੌਤ ਨਹੀਂ ਸਮਝਦਾ, ਜ਼ਮੀਰ ਦਾ ਮਰਦਣਾ ਯਕੀਨਨ ਮੌਤ ਹੈ। ਜਦੋਂ ਚਾਰ ਬੰਦੇ ਪਿੰਡ ਦੀ ਸੱਥ ਵਿੱਚ ਇਹ ਗੱਲ ਕਹਿਣ, ਜਰਾ ਬੰਦੇ ਫਲਾਣੇ ਦੀ ਜ਼ਮੀਰ ਮਰ ਗਏ, ਉਹ ਬੇਜਮਾਨਾ, ਉਹ ਮੁੱਕਰ ਜਾਂਦਾ, ਸਮਝੋ ਭਾਵੇਂ ਉਹ ਜਿਉਂਦਾ ਹੈ ਪਰ ਅਸਲ ਮਾਣਿਆਂ ਵਿੱਚ ਧਰਤੀ ਤੇ ਬੋਝ ਹੈ, ਤੁਰੀ ਫਿਰਦੀ ਲਾਸ਼ ਹੈ, ਉਹਦਾ ਮੁੱਲ ਕੋਈ। ਸਰੀਰ ਭਾਵੇਂ ਨਾ ਵੀ ਰਹੇ, ਬੰਦੇ ਕਹਿਣ ਕਿ ਫਲਾਣਾ ਬੰਦਾ ਗੱਲ ਵਾਲਾ ਸੀ, ਜਿਹੜੀ ਗੱਲ ਕਹਿੰਦਾ ਸੀ ਉਹਦੀ ਖਾਤਰ ਉਹ ਮਰਨ ਵਾਸਤੇ ਤਿਆਰ ਹੁੰਦਾ ਸੀ, ਉਹ ਸੱਚਾ ਸੱਚਾ ਸੀ। ਐਸੇ ਇਨਸਾਨਾਂ ਨੂੰ ਸੰਸਾਰ ਪੂਜਦਾ ਤੇ ਸਜਦੇ। ਸਤਿਗੁਰੂ ਕਹਿੰਦੇ ਦੋਵੇਂ ਖਲੋ ਜੋ ਪੂਰੇ ਦੋਵੇਂ, ਜਿਵੇਂ ਲੋਹੇ ਦੀ ਕੰਧ ਹੁੰਦੀ ਨਾ ਲੋਹੇ ਦੀ ਕੰਧ, ਇਸ ਤਰ੍ਹਾਂ ਦੋਵੇਂ ਸੂਰਮੇ ਖਲੋਤੇ। ਇਸ ਤਰ੍ਹਾਂ ਕਵੀ ਸੋਹਣ ਸਿੰਘ ਘੁੱਗੇ ਵਾਲੀਏ ਮਹਾਂਪੁਰਸ਼ਾਂ ਨੇ ਲਿਖਿਆ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ, ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ, ਪੰਜ ਘੁੱਟ ਪੀ ਕੇ ਤੇਰੇ ਬਾਟਿਓ ਪ੍ਰੇਮ ਵਾਲੇ, ਮਸਤੇ ਹੋਏ ਹਾਥੀਆਂ ਨੂੰ ਢਾਵੇ ਤੇਰਾ ਖਾਲਸਾ, ਧੂੜੀ ਲਈ ਕੇ ਜੋੜਿਆਂ ਦੀ ਤੇਰੇ ਦਰਬਾਰ ਵਿੱਚੋਂ, ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ, ਪਵੇ ਕਿਤੇ ਲੋੜ ਦੇ ਨਿਸ਼ਾਨਾ ਅਜਮਾਵਣੇ ਦੀ, ਹੱਸ ਹੱਸ ਛਾਤੀ ਮੂਹਰੇ ਡਾਵੇ ਤੇਰਾ ਖਾਲਸਾ, ਲੋਹੇ ਦੀ ਕੰਧ ਦੀ ਤਰ੍ਹਾਂ ਦੋਵੇਂ ਸੂਰਮੇ। ਸਤਿਗੁਰੂ ਜੇ ਰਾਈਫਲ ਸੱਜੇ ਕਰਨ ਤੇ ਛਾਲ ਮਾਰ ਕੇ ਸੱਜੇ ਹੋ ਜਾਣ, ਜੇ ਸਤਿਗੁਰੂ ਖੱਬੇ ਰਾਈਫਲ ਕਰਨ ਤੇ ਖੱਬੇ ਹੋ ਜਾਣ, ਜੇ ਸਤਿਗੁਰੂ ਰਾਈਫਲ ਦਾ ਮੂੰਹ ਥੋੜਾ ਜਿਹਾ ਚੁੱਕਣ ਤੇ ਅੱਡੀਆਂ ਚੁੱਕ ਕੇ ਤਾਂ ਹੋਣ, ਬਈ ਸੱਜੇ ਪਾਤਸ਼ਾਹ ਤੁਹਾਡੀ ਗੋਲੀ ਸਾਡੇ ਵਾਸਤੇ ਮੁਕਤੀ ਦਾਤਾ, ਇਹਨੇ ਸਾਡਾ ਮੁਕਤੀ ਦਾ ਦੁਆਰ ਖੁੱਲਣਾ ਤੇ ਜਨਮ ਮਰਨ ਦਾ ਖੇਡ ਕੱਟਣਾ ਦਾਤਾ, ਨਿਸ਼ਾਨਾ ਕਿਤੇ ਖੁੰਝ ਨਾ ਜਾਏ। ਗਰੀਬ ਨਵਾਜ਼ ਸੱਜੇ ਪਾਤਸ਼ਾਹ ਜੀ ਨੇ ਬਰੂਦ ਨਾਲ ਭਰੀ ਹੋਈ ਰਾਈਫਲ ਆਪਣੇ ਪਿੱਤਰ ਹੱਥਾਂ ਵਿੱਚ ਫੜੀ ਹੋਈ ਹੈ, ਸਾਹਮਣੇ ਲੋਹੇ ਦੀ ਕੰਧ ਦੀ ਤਰ੍ਹਾਂ ਦੋਵੇਂ ਸੂਰਮੇ ਭਾਈ ਵੀਰ ਸਿੰਘ ਸਾਹਿਬ, ਭਾਈ ਧੀਰ ਸਿੰਘ ਸਾਹਿਬ ਜੀ ਖੜੇ ਨੇ, ਸਿੱਖਾਂ ਨੂੰ ਤੇ ਰਾਈਫਲ ਨੂੰ ਬਿੰਬ ਬਣਾ ਕੇ ਗੁਰਦੇਵ ਚੌਧਰੀ ਡੱਲੇ ਦੇ ਅੰਦਰੋਂ ਹੰਕਾਰ ਦਾ ਬੂਟਾ ਹੇ ਇੰਜ ਪੁੱਟ। ਸਤਿਗੁਰੂ ਜੀ ਕਲਗੀਆਂ ਵਾਲੇ ਦੀਨ ਦੁਨੀਆ ਦੇ ਰਖਵਾਲੇ, ਖਾੜੀ ਉੱਪਰ ਸਟੇਜ ਲਲਕਾਰ ਕਹਿੰਦੇ ਨੇ, ਸਾਨੂੰ ਇੱਕ ਬੰਦਾ ਚਾਹੀਦਾ ਦਤਾਰ ਕਹਿੰਦੇ ਨੇ, ਸਿੰਘ ਗੱਲ ਸੁਣੀ ਸਤਿਗੁਰੂ ਦੀ, ਕਹਿੰਦੇ ਦਾਦੇ ਅੱਠ ਗੁੱਟ ਦੇ ਤੋਰ ਦੀ, ਆ ਗਏ ਆਪਾਂ ਭੇਟ ਤੁਰਾਂ ਦੇ ਕਰਨ ਬਾਦਲੇ, ਦੋਵੇਂ ਖੜੇ ਪਿਓ ਪੁੱਤਰ ਮਰਨ ਬਾਦਲੇ। ਸਤਿਗੁਰੂ ਜੀ ਕਲਗੀਆਂ ਵਾਲੇ ਦੀਨ ਦੁਨੀਆ ਦੇ ਰਖਵਾਲੇ, ਖਾੜੀ ਉੱਪਰ
ਕਿੱਡਾ ਖੁਸ਼ ਮੌਤ ਵਾਲੀ ਪੜੀ ਫੱਕ ਕੇ ਇਹਨਾਂ ਦੁਨੀਆਂ ਤੇ ਸੌਖੀ ਆਵਾਜਾਈ ਮਿਲੀ ਹੈ, ਇਹਨਾਂ ਸਿੰਘਾਂ ਨੇ ਤਾਂ ਮੌਤ ਵੀ ਖੜਾ ਵੀ ਮਿਲੀ ਹੈ। ਜੇ ਗੋਲੀ ਸਿੱਖਾਂ ਦੇ ਸਿਰਾਂ ਤੋਂ ਨਹੀਂ ਲੰਘਾਉਣੀ ਸੀ ਮੈਨੂੰ ਦੱਸ ਦਿੰਦੇ, ਮੈਂ ਖਲੋ ਜਾਂਦਾ ਰਿਫਲ ਉਹਦੇ। ਗੱਲ ਕਿੰਨੀ ਸੀ? ਮਹਾਰਾਜ ਕਹਿੰਦੇ ਡੱਲਿਆ ਇੱਥੇ ਦੱਸ ਕੇ ਨਹੀਂ ਕੁਝ ਕੀਤਾ, ਇੱਥੇ ਮੁਹੱਬਤ ਦੀ ਪਰਖ ਹੁੰਦੀ ਹੈ, ਇੱਥੇ ਸਿਦਕ ਦੀ ਪਰਖ ਹੁੰਦੀ ਹੈ, ਇੱਥੇ ਬਹਾਦਰੀ ਦੀ ਪਰਖ ਹੁੰਦੀ ਹੈ। ਇਹ ਉਹ ਮਰਦਾਊ ਪੁਰਸ਼ ਨੇ ਜਿਹਨਾਂ ਚਾਲੀਆਂ ਨੂੰ ਨਾਲ ਲੈ ਕੇ ਮੈਂ ਦੁਨੀਆਂ ਦਾ ਸਭ ਤੋਂ ਵੱਡਾ ਧਰਮ ਜੰਗ ਚਮਕੌਰ ਸਾਹਿਬ ਲੜਿਆ ਔਰ ਜਿੱਤਿਆ। ਡੱਲਾ ਕਹਿੰਦਾ ਸੱਜੇ ਪਾਤਸ਼ਾਹ ਇਹਨਾਂ ਵਿੱਚ ਸ਼ਕਤੀ ਕਿਹੜੀ ਭਰੀ? ਮਹਾਰਾਜ ਕਹਿੰਦੇ ਇਹਨਾਂ ਖੰਡੇ ਬਾਟੇ ਦੀ ਦਾਤ ਪ੍ਰਾਪਤ ਕੀਤੀ ਹੈ ਖੰਡੇ। ਡੱਲਾ ਕਹਿੰਦਾ ਮਹਾਰਾਜ ਫਿਰ ਗਰੀਬ ਨਿਵਾਜ ਹੀ ਕਰੋ, ਮੇਰੇ ਤੇ ਵੀ ਪੁੱਠੇ ਹੋਵੋ ਤੇ ਮੈਨੂੰ ਵੀ ਅਮਰ ਦੀ ਦਾਤ ਬਖਸ਼ਿਸ਼ ਕਰੋ, ਅਮਰ ਦੀ ਦਾਤ। ਸਹੀ ਮਾਨਿਆਂ ਚ ਵੇਖੀਏ ਤੇ ਡੱਲਾ ਫਿਰ ਵੀ ਚੰਗਾ ਨਿਕਲਿਆ, ਮਹਾਰਾਜ ਦੇ ਆਖੇ ਤੇ ਲੱਗ ਗਿਆ, ਮਹਾਰਾਜ ਦੀ ਗੱਲ ਮੰਨ ਗਿਆ। ਅੱਜ ਸੁਣੀ ਅਸੀਂ ਜਾਂਦੇ ਹਾਂ ਪਰ ਮੰਨਦੇ ਹਾਂ ਨਹੀਂ, ਗਲਤੀਆਂ ਕਰੀ ਜਾਂਦੇ ਹਾਂ, ਉਹਨਾਂ ਨੂੰ ਸੁਧਾਰਨ ਦਾ ਯਤਨ ਨਹੀਂ ਕਰਦੇ। ਜੇ ਕੋਈ ਆਖੇ ਵੀ ਫਾਣੇ ਥਾਂ ਤੇ ਤੁਹਾਡੀ ਗਲਤੀ ਆ, ਉਲਟਾ ਉਹਦੇ ਗੱਲ ਪੈਂਦੇ ਆ ਵੀ ਤੂੰ ਕੌਣ ਹੋਵੇ ਵੀ ਸਾਡੀਆਂ ਗਲਤੀਆਂ ਵੇਖਣ ਵਾਲਾ, ਤੇਰੇ ਕੋਲ ਕੀ ਪਾਵ। ਡੱਲਾ ਫਿਰ ਵੀ ਚੰਗਾ ਨਿਕਲਿਆ, ਪੰਜ ਪਿਆਰੇ ਸਾਹਿਬਾਨਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਤੇ ਚੌਧਰੀ ਡੱਲੇ ਨੂੰ ਛਕਾਇਆ ਤੇ ਨਾਂ ਡੱਲ ਸਿੰਘ ਰੱਖਿਆ ਡੱਲ। ਪਰਸੋਂ ਇਸ ਗੁਰੂ ਘਰ ਵਿੱਚ ਵੀ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋ, ਜਿਹਨਾਂ ਅੰਮ੍ਰਿਤ ਅਬਲਾਖੀਆਂ ਨੇ ਖੰਡੇ ਬਾਟੇ ਦੀ ਦਾਤ ਪ੍ਰਾਪਤ ਕਰਕੇ ਗੁਰੂ ਕੇ ਜਹਾਜ਼ੇ ਚੜ੍ਹਨ ਹੈ,
ਉਹ ਬਾਹਰ ਕਾਊਂਟਰ 'ਤੇ ਆਪਣੇ ਨਾਂ ਦਰਜ ਕਰਵਾ ਸਕਦੇ ਹੋ, ਗਿਆਨੀ ਦੀ ਹੋਰਾਂ ਪਾਸ ਆਪਣੇ ਨਾਂ ਦਰਜ ਕਰਵਾ ਸਕਦੇ ਹੋ ਤਾਂ ਜੋ ਢੁੱਕਵਾਂ ਸਮੇਂ ਸਿਰ ਯੋਗ ਪ੍ਰਬੰਧ ਕੀਤਾ ਜਾਵੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬੜੀਆਂ ਹੀ ਬਖਸ਼ਿਸ਼ਾਂ ਚੌਧਰੀ ਡੱਲੇ 'ਤੇ ਕੀਤੀਆਂ, ਬੜੀਆਂ ਹੀ। ਸਭ ਤੋਂ ਵੱਡੀ ਬਖਸ਼ਿਸ਼ ਇੱਕ ਛੋਟੇ ਆਕਾਰ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਮਹਾਰਾਜ ਜੀ ਨੇ ਚੌਧਰੀ ਡੱਲੇ ਨੂੰ ਬਖਸ਼ਿਆ, ਜਿਹੜਾ ਅੱਜ ਵੀ ਚੌਧਰੀ ਡੱਲੇ ਦੇ ਪਰਿਵਾਰ ਨੇ ਸੰਭਾਲ ਕੇ ਰੱਖਿਆ। ਦਮਦਮਾ ਸਾਹਿਬ ਜਦੋਂ ਅਸੀਂ ਜਾਂਦੇ ਹਾਂ ਦਰਸ਼ਨ ਕਰਨ ਵਾਸਤੇ, ਚੌਧਰੀ ਡੱਲੇ ਦੇ ਮਹੱਲਾਂ 'ਚ ਜਾਈਏ ਤਾਂ ਉਹਦਾ ਪਰਿਵਾਰ ਬੜੇ ਹੀ ਸਤਿਕਾਰ ਨਾਲ ਉਸ ਛੋਟੇ ਆਕਾਰ ਦੇ ਦਰਸ਼ਨ ਕਰਾਉਂਦਾ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚੌਧਰੀ ਡੱਲੇ ਨੂੰ। ਇੱਕ ਨਹੀਂ, ਹਜ਼ਾਰਾਂ ਹੀ ਬਖਸ਼ਿਸ਼ਾਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਚੌਧਰੀ ਡੱਲੇ ਉੱਤੇ ਕੀਤੀਆਂ। ਇਹ ਮੁੱਢ ਕਦੀਮ ਤੋਂ ਲੈ ਕੇ ਸੰਸਾਰ ਦੇ ਲੋਕਾਂ ਦੇ ਗਰੀਬ ਨਵਾਜੀ ਕਰਦਾ ਆਇਆ ਗੁਰੂ ਨਾਨਕ ਸਾਹਿਬ ਦਾ ਘਰ, ਜਿਹੜਾ ਸ਼ਰਧਾ ਭਾਵਨਾ ਸਤਿਕਾਰ ਲੈ ਕੇ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਆਉਂਦਾ, ਉਹਦੀ ਹਰ ਖਵਾਹਿਸ਼ ਗੁਰੂ ਨਾਨਕ ਸਾਹਿਬ ਦਾ ਘਰ ਪੂਰੀ ਕਰਦਾ। ਗੁਰੂ ਕਾ ਸਿੱਖ ਜੋ ਕੀਮਤੀ ਪੈਦਾਵਾਂ ਲੈ ਕੇ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਬਾਰ ਵਿੱਚ ਆਇਆ ਸੀ, ਲਾਹੌਰ ਤੋਂ ਚੱਲ ਕੇ ਰਾਮਗੜੀਆਂ ਦਾ ਮੁੰਡਾ, ਗੁਰੂ ਕਰਗੀਆਂ ਵਾਲੇ ਪਾਤਸ਼ਾਹ ਮਹਾਰਾਜ ਦੀਆਂ ਖੁਸ਼ੀਆਂ ਲੈ ਕੇ ਉਹ ਵਾਪਸ ਆਪਣੇ ਲਾਹੌਰ ਸ਼ਹਿਰ ਨੂੰ ਚਲਿਆ ਗਿਆ। ਇਹ ਹੈ ਮਾਲਵੇ ਦੀ ਯਾਤਰਾ ਦਾ ਜ਼ਿਕਰ ਜਿਹੜਾ ਅਸੀਂ ਥੋੜ੍ਹੇ ਜਿਹੇ ਸ਼ਬਦਾਂ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ, ਕਿਉਂਕਿ ਸਮੇਂ ਵਿੱਚ ਰਹਿਣਾ, ਸਮੇਂ ਵਿੱਚ ਸਾਰੀ ਸਮਾਪਤੀ ਕਰਨੀ ਹੈ, ਸਭ ਤੋਂ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਹੁੰਦੀ ਹੈ। ਸੋ ਬਹੁਤ ਸਾਰੇ ਵੀਰ ਆਪੋ ਆਪਣੇ ਘਰਾਂ ਵਿੱਚ ਬੈਠੇ ਇਸ ਪ੍ਰੋਗਰਾਮ ਦਾ ਆਨੰਦ ਮਾਣਦੇ ਨੇ, ਸੱਚੇ ਪਾਤਸ਼ਾਹ ਦੇ ਘਰ ਦੀ ਖੁਸ਼ੀ ਪ੍ਰਾਪਤ ਕਰਦੇ ਨੇ, ਸਰਦਾਰ ਜਸਵਿੰਦਰ ਸਿੰਘ ਇਸ ਪ੍ਰੋਗਰਾਮ ਦੀ ਸੇਵਾ ਲੈਂਦੇ ਨੇ, ਸੱਚੇ ਪਾਤਸ਼ਾਹ ਕਿਰਪਾ ਕਰਨ। ਇਹ ਤੁਹਾਡਾ ਨਿਮਾਣਾ ਜਿਹਾ ਸੇਵਕ ਜਥਾ ਅੱਜ ਵੀ ਕਈ ਵੀਰ ਵਟਸਐਪ 'ਤੇ ਫੋਨ ਕਰਦੇ ਸਨ, ਛੱਡਦੇ ਸਨ SMS 'ਤੇ ਆਪਣੇ ਨੰਬਰ, ਜਿਹੜੇ ਲੋਕਲ ਉਹ ਦੱਸਦੇ ਹੋ। ਸੋ ਮੈਂ ਦੱਸਣਾ ਚਾਹੁੰਦਾ ਸਰੋਤੇ ਜਨਾਂ ਨੂੰ ਵੀ ਇੱਥੋਂ USA ਦਾ ਲੋਕਲ ਨੰਬਰ ਜੋ ਹੈ ਉਹ 9 3 98 0 670 ਹੈ, ਔਰ ਪਰਮਾਨੈਂਟ ਇੰਡੀਆ ਦਾ ਨੰਬਰ ਜਿਹੜਾ ਹੈ ਉਹ 98 767 10 595 ਮਿਲਾ ਕੇ ਜਦੋਂ ਤੁਸੀਂ ਮਰਜ਼ੀ ਗੱਲ ਕਰ ਸਕਦੇ ਜੇ। ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਹੜੇ ਇਸ ਨਚੀਜ਼ ਦੇ ਜੱਥੇ ਉੱਤੇ ਇੱਡੀ ਵੱਡੀ ਬਖਸ਼ਿਸ਼ ਕਰਦੇ ਨੇ, ਕਿਰਪਾ ਕਰਦੇ ਨੇ। ਤੁਹਾਡਾ ਸੇਵਕ ਨਿਮਾਣਾ ਜਿਹਾ ਜੱਥਾ ਕਲੀਸ਼ਰ ਸੁੱਚਾ ਸਿੰਘ ਡੇਰਾ ਪਛਾਣਾ, ਮੇਰਾ ਸਾਥ ਦੇ ਰਿਸ਼ਤ ਨੂੰ ਮੇਰੇ ਸਤਿਕਾਰਯੋਗ ਸਾਥੀ ਭਾਈ ਸਤਨਾਮ ਸਿੰਘ ਜੀ ਲੀਲ ਕਰਾਂ ਅਤੇ ਭਾਈ ਦਰਲੇਪ ਸਿੰਘ ਜੀ ਗੋਪਾ ਰਾਏ ਭੁੱਲਾਂ ਟੁੱਟਾਂ ਦੀ ਖਿਮਾ, ਸਤਿਗੁਰੂ ਨੂੰ ਸੀਸ ਝੁਕਾ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।